ਅੱਜ ਦੀ ਵੀਡੀਓ 'ਚ मैं ਤੁਹਾਨੂੰ ਨੈਕ ਡਿਜ਼ਾਈਨ ਬਣਾਉਣਾ ਦੱਸੂਗੀ। ਇਸ ਦੇ ਲਈ ਜੋ मैं बुकरम ਲਈ ਹੈ ਉਸ ਦੀ ਲੰਬਾਈ 15 ਇੰਚ ਹੈ ਤੇ ਇਸ ਦੀ ਚੌੜਾਈ ਡਬਲ ਫੋਲਡ ਕਰਕੇ 4.5 ਇੰਚ ਹੈ। ਨੈਕ ਦੀ ਚੌੜਾਈ ਦੇ ਲਈ बुकरम ਦੇ ਉੱਪਰਲੀ ਸਾਈਡ 3.25 ਇੰਚ ਦਾ ਨਿਸ਼ਾਨ ਲਗਾ ਲਓ ਤੇ ਇਸ ਨੈਕ ਦੀ ਲੰਬਾਈ ਦੇ ਲਈ 8 ਇੰਚ ਦਾ। ਇਹ ਲੰਬਾਈ ਚੌੜਾਈ ਤੁਸੀਂ ਆਪਣੇ ਹਿਸਾਬ ਨਾਲ ਘੱਟ ਵੱਧ ਕਰ ਸਕਦੇ ਹੋ ਜਿੰਨਾ ਵੀ ਤੁਸੀਂ ਗਲਾ ਤਿਆਰ ਰੱਖਣਾ ਚਾਹੁੰਦੇ ਹੋ। ਤੇ ਸਾਈਡ ਨੂੰ ਵੀ 3.25 ਇੰਚ ਦਾ ਨਿਸ਼ਾਨ ਲਗਾ ਕੇ ਇੱਕ ਬਾਕਸ ਤਿਆਰ ਕਰ ਲਓ। ਬਾਕਸ ਦੇ ਕਾਰਨਰ ਤੇ ਅੱਧੇ ਇੰਚ ਦਾ ਨਿਸ਼ਾਨ ਲਗਾ ਕੇ ਨੈਕ ਦੀ ਗੁੜਾਈ ਦੇ ਦਿਓ। ਬਾਕਸ ਤੋਂ ਨੀਚੇ 6 ਇੰਚ ਦਾ ਨਿਸ਼ਾਨ ਲਗਾ ਲਓ ਤੇ ਚੌੜਾਈ ਵਾਲੀ ਸਾਈਡ ਨੂੰ ਅੱਧੇ ਇੰਚ ਦਾ ਨਿਸ਼ਾਨ ਲਗਾ ਲਓ ਤੇ ਇਹਨਾਂ ਸਾਰੇ ਨਿਸ਼ਾਨਾਂ ਨੂੰ ਆਪਸ ਵਿੱਚ ਮਿਲਾ ਦਿਓ। जो बॉक्स दे कोल ए वाला पार्ट आ इस ते भी गुड़ाई च ही निशान लगाने ने। इस दे बैक साइड 1-1 इंच का निशान लगा के सारे निशानों नूं आपस विच मिला के सेम इसे तरीके नाल ही गुड़ाई दे देव। ਇਹ ਨੈਕ ਦਾ ਡਰੋ ਤਿਆਰ ਕਰ ਲਿਆ ਹੈ। ਹੁਣ ਇਸ ਦੀ ਕਟਿੰਗ ਕਰਾਂਗੇ। ਧਿਆਨ ਰੱਖਿਓ ਜਿਵੇਂ ਜਿਵੇਂ ਨੈਕ ਦੀ ਸ਼ੇਪ ਬਣਾਈ ਹੈ ਸੇਮ ਉਸੇ ਤਰੀਕੇ ਨਾਲ ਹੀ ਕਟਿੰਗ ਕਰਿਓ। ਇਹ ਡਿਜ਼ਾਈਨ ਤੁਸੀਂ ਕਿਸੇ ਵੀ ਕੁੜਤੀ ਤੇ ਬਣਾ ਸਕਦੇ ਹੋ, ਪ੍ਰਿੰਟਡ ਹੋਵੇ ਜਾਂ ਉਹ ਵੀ ਪਲੇਨ ਕੁੜਤੀ ਹੋਵੇ, ਤੁਸੀਂ ਆਪਣੇ ਅਕੋਰਡਿੰਗ ਬਣਾ ਸਕਦੇ ਹੋ। ਇਹ ਸਾਡਾ ਨੈਕ ਡਿਜ਼ਾਈਨ ਕਟਿੰਗ ਹੋ ਗਿਆ ਹੈ। ਹੁਣ ਇਸ ਨੂੰ ਕੱਪੜੇ ਤੇ ਅਟੈਚ ਕਰਾਂਗੇ। ਇਹ ਮੇਰੇ ਕੋਲ ਇੱਕ ਪ੍ਰਿੰਟਡ ਕੁੜਤੀ ਦਾ ਕੱਪੜਾ ਹੈ ਜਿਸ ਤੇ ਆਪਾਂ ਗਲਾ ਅਟੈਚ ਕਰਾਂਗੇ। ਬੁਕਰਮ ਨੂੰ ਇਸ ਤਰ੍ਹਾਂ ਕੱਪੜੇ ਦੇ ਉੱਤੇ ਰੱਖ ਕੇ ਅੱਧਾ ਇੰਚ ਕੱਪੜਾ ਛੱਡ ਕੇ ਬਾਕੀ ਕੱਪੜੇ ਦੀ ਕਟਿੰਗ ਕਰ ਦੇਣੀ। ਤੁਸੀਂ ਬੁਕਰਮ ਨੂੰ ਪ੍ਰੈਸ ਨਾਲ ਵੀ ਕੱਪੜੇ ਤੇ ਚਿਪਕਾ ਸਕਦੇ ਹੋ ਜਾਂ ਤੁਸੀਂ ਅਲੱਗ ਤੋਂ ਐਕਸਟਰਾ ਸਿਲਾਈ ਵੀ ਲਗਾ ਸਕਦੇ ਹੋ। ਅੱਧੇ ਇੰਚ ਦਾ ਮਾਰਜਨ ਛੱਡ ਕੇ ਬਾਕੀ ਕੱਪੜੇ ਦੀ ਕਟਿੰਗ ਕਰ ਦਿਓ ਤੇ ਕਾਰਨਰ ਤੇ ਇੱਕ ਛੋਟੇ ਕੱਟ ਲਗਾ ਦਿਓ ਤਾਂ ਕਿ ਜਦੋਂ ਇਸ ਨੂੰ ਫੋਲਡ ਕਰੀਏ ਤਾਂ ਇਹ ਆਸਾਨੀ ਦੇ ਨਾਲ ਫੋਲਡ ਹੋ ਜਾਵੇ। ਅਸੀਂ ਬੁਕਰਮ ਨੂੰ ਕੱਪੜੇ ਤੇ ਅਟੈਚ ਕਰ ਲਿਆ ਹੈ। ਹੁਣ ਇਸ ਤੇ ਡੋਰੀ ਵਾਲੀ ਪਾਈਪਿੰਗ ਅਟੈਚ ਕਰਾਂਗੇ। ਇਹ ਮੈਂ ਡੋਰੀ ਵਾਲੀ ਪਾਈਪਿੰਗ ਦੀ ਵੀਡੀਓ ਪਹਿਲਾਂ ਅਪਲੋਡ ਕੀਤੀ ਹੋਈ ਹੈ। ਜਿਨ੍ਹਾਂ ਨੇ ਨਹੀਂ ਵੇਖੀ ਉਹ ਮੈਂ ਨੀਚੇ ਡਿਸਕ੍ਰਿਪਸ਼ਨ ਤੇ ਉੱਪਰ ਆਈ ਬਟਨ 'ਚ ਲਿੰਕ ਦੇ ਦੂੰਗੀ, ਤੁਸੀਂ ਉਹ ਵੀਡੀਓ ਜ਼ਰੂਰ ਦੇਖ ਲਿਓ। ਪਾਈਪਿੰਗ ਨੂੰ ਗਲੇ ਦੇ ਬਾਹਰਲੀ ਸਾਈਡ ਇਸ ਤਰ੍ਹਾਂ ਲਗਾ ਦੇਣੀ। ਤੁਸੀਂ ਪਾਈਪਿੰਗ ਸਿੰਗਲ ਫੁੱਟ ਦੇ ਨਾਲ ਵੀ ਲਗਾ ਸਕਦੇ ਹੋ ਜਾਂ ਡਬਲ ਫੁੱਟ ਦੇ ਨਾਲ ਵੀ। क्योंकि सिंगल फुट के नाल बहुत ही वधिया पाइपिंग लगती है, सो इस करके मैं सिंगल फुट का यूज़ करती हूँ। मैं थोड़ा थोड़ा जिहा नेड़े तो करके दिखा दिंदी हाँ। देखो साडी बहुत ही वधिया पाइपिंग लग चुकी है। हुण जो साडी कुर्ती आ उसकी क्रीज बना लैनी। ये फ्रंट साइड आ ते ये बैक साइड आ। इसका क्रीज बना के इस दे उपर एक कट लगा लियो। इसे तरीके नाल बुकरम वाले कपड़े का भी सेंटर करके कट लगा लियो। दोनों कट्स नूं आपस विच मिला के सेंटर दे विच एक सिलाई लगा लियो। हुण एक बरीक सिलाई लगाउणी आ जो बुकरम दे नाल लगाउणी आ। सेम उस तरीके नाल अटैच करना जिवें आपां सिंपल गला अटैच करते हैं।
ਇਹ ਸਾਡੀ ਸਿਲਾਈ ਲੱਗ ਚੁੱਕੀ ਆ। ਹੁਣ ਅੱਧੇ ਇੰਚ ਦਾ ਮਾਰਜਨ ਛੱਡਦੇ ਹੋਏ ਬਾਕੀ ਕੱਪੜੇ ਦੀ ਕਟਿੰਗ ਕਰ ਦਿਓ। ਤੇ ਛੋਟੇ ਕੱਟ ਲਗਾ ਦਿਓ ਤਾਂ ਕਿ ਜਦੋਂ ਅਸੀਂ ਇਸ ਨੂੰ ਫੋਲਡ ਕਰੀਏ ਤਾਂ ਵਲ ਨਾ ਪਏ। ਤੁਸੀਂ ਇਸ ਨੂੰ ਸਿੱਧਾ ਕਰਕੇ ਪ੍ਰੈਸ ਵੀ ਕਰ ਸਕਦੇ ਹੋ ਜਾਂ ਇਦਾਂ ਵੀ ਸੈੱਟ ਕਰ ਸਕਦੇ ਹੋ। ਮੈਂ ਇਸ ਨੂੰ ਬਿਨਾਂ ਪ੍ਰੈਸ ਕੀਤੇ ਹੀ ਇਸੇ ਤਰੀਕੇ ਨਾਲ ਸੈੱਟ ਕਰ ਲੈਣਾ। ਇਹ ਮੈਂ ਗਲਾ ਸਿੱਧਾ ਕਰ ਲਿਆ। ਹੁਣ ਇਸ ਤੇ ਦੂਜੀ ਸਾਈਡ ਵੀ ਪਾਈਪਿੰਗ ਅਟੈਚ ਕਰਾਂਗੀ। ਤੁਸੀਂ ਆਪਣੇ ਹਿਸਾਬ ਨਾਲ ਇੱਥੇ ਲੈਸ ਦੀ ਵੀ ਵਰਤੋਂ ਕਰ ਸਕਦੇ ਹੋ। ਕਈਆਂ ਨੂੰ ਪਾਈਪਿੰਗ ਲਗਾਉਣੀ ਔਖੀ ਲੱਗਦੀ ਆ ਤਾਂ ਉਹ ਇੱਥੇ ਲੈਸ ਵੀ ਲਗਾ ਸਕਦੇ। ਜੇ ਵੀਡੀਓ 'ਚ ਕੁਛ ਨਾ ਸਮਝ ਲੱਗੀ ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ ਜਾਂ ਮੈਨੂੰ ਇੰਸਟਾਗ੍ਰਾਮ ਤੇ ਮੈਸੇਜ ਵੀ ਕਰ ਸਕਦੇ ਹੋ। ਇਹ ਸਾਡੀ ਦੋਨੋਂ ਸਾਈਡ ਪਾਈਪਿੰਗ ਲੱਗ ਚੁੱਕੀ ਹੈ। ਹੁਣ ਜੋ ਇਹ ਵਾਲੀ ਓਪਨ ਸਾਈਡ ਆ ਇਸ ਤੇ ਵੀ ਸਿਲਾਈ ਲਗਾ ਕੇ ਇਸ ਨੂੰ ਬੰਦ ਕਰ ਦਿਓ। ਤੁਸੀਂ ਇਸ ਨੂੰ ਪਹਿਲਾਂ ਵੀ ਬੰਦ ਕਰ ਸਕਦੇ ਹੋ। ਜੇ ਤੁਸੀਂ ਪ੍ਰੈਸ ਕਰਕੇ ਇਹਨੂੰ ਸਿੱਧਾ ਕਰਦੇ ਹੋ ਤਾਂ ਤੁਸੀਂ ਪਹਿਲਾਂ ਓਪਨ ਵਾਲੀ ਸਾਈਡ ਬੰਦ ਕਰ ਲਿਓ। ਇੱਥੇ ਮੈਂ ਕੱਪੜੇ 2 ਪੀਸ ਲਏ ਨੇ ਜਿਨ੍ਹਾਂ ਦੀ ਲੰਬਾਈ 1.5 ਇੰਚ ਤੇ ਲੰਬਾਈ 9 ਇੰਚ ਹੈ। ਇਹ ਦੋਨਾਂ ਨੂੰ ਆਪਸ ਵਿੱਚ ਅਟੈਚ ਕਰਕੇ ਸਿੱਧਾ ਕਰ ਲਿਆ। ਪੱਟੀ ਨੂੰ ਨੈਕ ਦੇ ਸੈਂਟਰ ਦੇ ਵਿੱਚ ਰੱਖ ਕੇ ਇਸ ਤੇ ਸਿਲਾਈ ਲਗਾ ਦਿਓ। ਇਹ ਸਾਡੀ ਸਿਲਾਈ ਲੱਗ ਚੁੱਕੀ ਆ। ਹੁਣ ਇਸ ਦੇ ਵਿੱਚ ਮੈਂ ਫੈਂਸੀ ਬਟਨ ਲਗਾਵਾਂਗੀ। ਇਹ ਸਾਡਾ ਨੈਕ ਡਿਜ਼ਾਈਨ ਬਣ ਕੇ ਤਿਆਰ ਹੋ ਗਿਆ। ਤੁਸੀਂ ਇਹ ਡਿਜ਼ਾਈਨ ਪਲੇਨ ਕੁੜਤੀ ਤੇ ਵੀ ਬਣਾ ਸਕਦੇ ਹੋ। ਤੁਹਾਨੂੰ ਇਹ ਡਿਜ਼ਾਈਨ ਕਿੱਦਾਂ ਦਾ ਲੱਗਿਆ ਪਲੀਜ਼ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤਾਂ ਕਿ ਅੱਗੇ ਹੋਰ ਆਡੀਅנס ਤੱਕ ਪਹੁੰਚ ਸਕੇ। ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਬੈਲ ਆਈਕਨ ਪ੍ਰੈਸ ਜ਼ਰੂਰ ਕਰ ਲਿਓ। ਥੈਂਕ ਯੂ।